बाकी प्लेयर रेंदे ने वो भी ग्राउंड दे विच आ जाओ। सो बंगा दी टीम जल्दी ग्राउंड दे विच आ, बंगा दी टीम कई आगे ने खिडारी देखो खिच के तैयारियां खादिया खुराक किंज बाडिया शिंगारियां लगूगा मैदान विच जोर चोटी अड्डी का कौडी तो हीरा बन जाता जिन्हों लग जाए इश्क कबड्डी का, कौडी तो हीरा बन जाता जिन्हों लग जाए इश्क कबड्डी का। बंगा की टीम जल्दी ग्राउंड के विच आवे। नाल ही साडा वीर पंजाब ते जीरू यह भी दोवें वीर साढ़े ग्राउंड के प्रवीण नाल संपर्क करना। बंगा की टीम पंजाब साढ़े वीर कबड्डी खिलाड़ी हरियाऊ खुरद जिन्हें बाकी प्लेयर रेंदे ने कृपा करके जल्दी ग्राउंड के आ जी। मैच जिहड़ा बड़ा तगड़ा खेडे जाएगा। नाल ही साढ़े वीर सोनू बिरक जी सैकटरी साहब जिन्हों का लंगरों के बड़ा सहयोग, सो बहुत बहुत धन्यवाद साढ़े वीर का सोनू बिरक जी। सो सारे समुचे क्लब का बहुत बहुत धन्यवाद जिन्हों का बड़ा सहयोग है माखेड कबड्डी के लिए। अज कहते भी तीसरा बड़ा कप खेडा जा रहा है। 67 किलो के मैचों तो बाद कबड्डी एक पिंड ओपन के बड़े शानदार मुकाबले तुरंत बाद खेडे जाएंगे जिथे कि पहला प्राइज 51,000 से 31,000 रुपया होगा। ओपन ने बैस्ट रेडर के लिए बड़ी LCD होगी और वैस्ट जाफी के लिए भी बड़ी LCD होगी और उत्थे ही मुनका ने गुलजार की माता का सन्मान होगा, दगाल की बिट्टू की माता का सन्मान होगा, दुग्गा की खुशी का माता का सन्मान होगा, बोपर की हुशियारा की माता का सन्मान होगा, नाल ही करण की माता का, दिड़वे के लुद्र की माता का। अज बाबा दीप सिंह स्पोर्ट्स क्लब के वालों विशेष तौर पर सन्मान किया जाएगा। जीरू के लिए कहते भी 2 किलो का घ्यो होगा साढ़े वीर प्रवीण दे वालों जे टीम जितती है। बेनती है कि सरदार सुखा सिंह शेखूपुरिया वो अपनी स्टेज पर ट्रॉफी लेके जान जी। सुखा सिंह शेखूपुरिया फोटो वाला भाई नहीं वो आगे भज के लगा नहीं ये बदल जाने पर चे तू चेहरा बदल के दे बटना कबड्डी ओपन एक पिंड टीम बेनती है केड़े सैट आ रहे ने वो अपनी एंट्री कराउन। कबड्डी ओपन एक पिंड अज असी अपने मंच तो गुलजार मोनक बिट्टू दुगाल खुशी दुगा हुशियारा बापर और करण मोनक इन्हां सज्जणां दे अते इस इलाके की बुलंद आवाज धनी है नौजवान सेवक शेरगढ़ वाला इन्हां 6 व्यक्तियों दिया शेरनिया मावां इस मान तो सन्मान देवांगे। उहदे लई क्लब जिहड़े ऑर्गेनाइजर्स ने मुबारकबाद दे हकदार ने। ये टूर्नामेंट के लिए बाबा दर्शनगिर जी 41,000 का वड्डा योगदान, उत्ते सरपंच वीरू सिंह जी 21,000 का योगदान, बचत्तर सिंह जी ऑल ब्रैच उन्होंने वालों भी 15,000 का योगदान, सरदार गुरजीत सिंह जी भारतीय जनता पार्टी 21,000, चेयरमैन निर्मल सिंह जी हरियाऊ 21,000, आशीष फाउंडेशन कांग्रेस कमेटी 11,000, सरदार बलिहार सिंह जी अकाली आगू 25,000, एक नूर हार्डवेयर 31,000, उथे गुरुकुल एडमिशन ओपन है स्कूल दी अकैडमी वालों 5,100,
ਉਥੇ ਰਗਵੀਰ ਸਿੰਘ ਜੀ ਸੈਕਟਰੀ ਕੋਆਪਰੇਟਿਵ ਸੁਸਾਇਟੀ ਹਰਿਆਓ ਸੀਸੋ ਠੇਕੇਦਾਰ ਹਰਦੀਪ ਸਿੰਘ ਜੀ ਜੌਨਪੁਰ ਵਾਲੇ 5187 ਕੋਟੀ ਆਇਆ ਨਾ ਰਾਈ 5187 ਇਹਨਾਂ ਸੱਜਣਾਂ ਦਾ ਵੀ ਉਲੇਖਨੀ ਧੰਨਵਾਦ ਬਹੁਤ ਬਹੁਤ ਧੰਨਵਾਦ ਪਿੰਡ ਵਾਲੀ ਸਾਈਡ ਹੋਵੇਗੀ ਜਿਹੜੀ ਬੰਗਾ ਦੀ ਟੀਮ ਹੈ ਔਰ ਦੂਜੀ ਸਾਈਡ ਆਪਾਂ ਵੇਖਦੇ ਇਸੇ ਨਗਰ ਦੀ ਟੀਮ ਸਟੇਜ ਵਾਲੀ ਸਾਈਡ ਹੈ ਬਾਬਾ ਦੀਪ ਸਿੰਘ ਸਪੋਰਟਸ ਕਲੱਬ ਦੀ ਟੀਮ ਹੈ ਅਗਲੀ ਕਬੱਡੀ ਆਪਾਂ ਵੇਖਦੇ ਸਮੇਂ ਸ਼ੀਰੇ ਦੀ ਬੰਗਾ ਦੇ ਵੱਲੋਂ ਚਾਰ ਜਾਫੀ ਨੇ ਲਓ ਵੀ ਆਪਾਂ ਵੇਖਦੇ ਤਿੰਨ ਜਾਫੀ ਸੋਰੀ ਪੰਜਾਬ ਵਰਗੇ ਕਹਿੰਦੇ ਵੀ ਢੋਕੇ ਵਰਗੇ ਆਹ ਨੌਜਵਾਨ ਪੰਜਾਬ ਮੇਰੇ ਵੀਰਿਓ ਕਰ ਮੁਕਾਬਲਾ ਪਰ ਨਾ ਕਾਮਯਾਬ ਅੰਕ ਜਿਹੜੇ ਸਮੇਂ ਬੰਗਾ ਦੀ ਟੀਮ ਦੇ ਲਈ ਅੰਕ ਦਾ ਵਾਧਾ ਕਰਦਾ ਹੋਇਆ ਅਗਲੀ ਕਬੱਡੀ ਆਪਾਂ ਸਮੇਂ ਜੀਰੂ ਦੀ ਪਾਈ ਹੋਈ ਰੇਡ ਤੇ ਚਿੱਟੀ ਨਿੱਕਰ ਦੇ ਪਹਿਰਾਵ ਵਿੱਚ ਪਾਈ ਹੋਈ ਰੇਡ ਹੈ ਕਿ ਚਿੱਟੀਆਂ ਕਪਾਹ ਦੀਆਂ ਫੁੱਟੀਆਂ ਨੇ ਵਿੱਚ ਪੱਤ ਹਰੇ ਹਰੇ ਆਖੀ ਨੀ ਨਣਾਨੇ ਤੇਰੇ ਵੀਰ ਨੂੰ ਕਦੇ ਤਾਂ ਭੈੜਾ ਹੱਸਿਆ ਕਰੇ ਆਖੀ ਨੀ ਨਣਾਨੇ ਤੇਰੇ ਵੀਰ ਨੂੰ ਕਦੇ ਤਾਂ ਭੈੜਾ ਹੱਸਿਆ ਕਰੇ ਲਵ ਜੀਰੂ ਆਪਣੀ ਟੀਮ ਦੇ ਲਈ ਅੰਕ ਦਾ ਹੋਇਆ ਅਗਲੀ ਕਬੱਡੀ ਆਪਾਂ ਵੇਖਦੇ ਸਮੇਂ ਨੌਜਵਾਨ ਆਹ ਖਿਡਾਰ ਦੀ ਪਾਈ ਹੋਈ ਰੇਡ ਹੈ ਔਰ ਸੱਜੀ ਕਨੀ ਤੇ ਜਿਹੜਾ ਅੰਗਰੇਜ਼ ਸਿੰਘ ਢੋਕਾ ਇੱਧਰ ਨੌਜਵਾਨ ਪੰਜਾਬ ਸਿੰਘ ਦੋਵੇਂ ਭਰਾ ਖੇਡ ਰਹੇ ਨੇ ਪੰਜਾਬ ਸਿੰਘ ਨੌਜਵਾਨ ਲਾਉਂਦਾ ਹੋਇਆ ਵੱਧ ਕੇ ਤਾਕੜਾ ਜੱਫਾ ਗੱਲ ਸਮੇਂ ਤੇ ਹੈ ਐਨ ਨੌਜਵਾਨ ਨੇ ਵਾਹ ਵਾਹ ਜਵਾਨਾ ਆ ਕਿਹੜੇ ਸਮੇਂ ਯਾਫੀ ਹੋਇਆ ਇੱਧਰ ਨੌਜਵਾਨ ਭਿੰਦੂ ਮਾਰ ਪੜਦੇ ਥਾਪੀ ਸਮੇਂ ਧਾਵਾ ਬੋਲਦਾ ਹੋਇਆ ਚਾਰ ਜਾਫੀ ਪਹਿਲੀ ਮਾਵਾਂ ਦੇ ਪਹਿਲੀ ਪੁੱਤ ਨੇ ਇੱਧਰ ਵੀ ਨੌਜਵਾਨ ਭੱਜੀ ਆਉਂਦਾ ਅੰਕੜੇ ਸਮੇਂ ਧਾਵੀ ਤੇ ਜੁੜਦਾ ਹੋਇਆ ਅਗਲੀ ਕਬੱਡੀ ਆਪਾਂ ਵੇਖਦੇ ਸਮੇਂ ਨੌਜਵਾਨ ਦੀਪੀ ਦੀ ਪਾਈ ਹੁਰੇੜ ਹੈ ਸਮੁੰਦਰਾ ਜੀ ਕੱਦਦਾ ਖਿਡਾਰੀ ਹੈ ਲਵ ਤਿੰਨ ਜਾਫੀ ਨੇ ਕਹਿਲਾ ਸ਼ੇਰੀ ਦੇਣ ਲਈ ਵਿਖਾਉਂਦੀ ਝੂਠਾ ਹੱਸ ਕੇ ਪਤਾ ਮੈਨੂੰ ਰੋਂਦੀ ਹੋ ਜ਼ਰੂਰ ਫੋਨ ਕੱਟ ਕੇ ਵਿੱਚ ਪੁੱਤ ਸੁੱਤਾ ਕਿ ਨਹੀਂ ਸੁੱਤਾ ਰਾਤੀ ਜਾਗਦੇ ਨੇ ਅੰਬਰਾਂ ਦੇ ਤਾਰੇ ਪੁੱਛਦੇ ਰੋਟੀ ਖਾਧੀ ਹੈ ਕਿ ਨਹੀਂ ਇਕੱਲੀ ਮਾਂ ਪੁੱਛਦੀ ਹੈ ਤੇ ਨੌਜਵਾਨ ਸੋਨੀ ਕਿ ਮਿੱਤਰਾਂ ਦਾ ਰੰਗ ਪੱਕਾ ਫੀਮ ਵਰਗਾ ਜੇਠ ਹਾੜਦੀ ਹੈ ਤੁਫਾਂ ਵਿੱਚ ਚੋ ਨਹੀਂ ਸਕਦਾ ਮਿੱਤਰਾਂ ਦਾ ਰੰਗ ਪੱਕਾ ਫੀਮ ਵਰਗਾ ਜੇਠ ਹਾੜਦੀ ਹੈ ਤੁਫਾਂ ਵਿੱਚ ਚੋ ਨਹੀਂ ਸਕਦਾ ਇਹਦਾ ਨਾਮ ਕੀ ਹੈ ਖਿਡਾਰੀ ਦਾ ਬਈ ਸੋਨੀ ਸਿੰਘ ਨੂੰ ਲੱਗਦਾ ਹੋਇਆ ਤਕੜਾ ਜੱਫਾ ਠੀਕ ਹੈ ਇੱਧਰ ਨੌਜਵਾਨ ਆਪਾਂ ਵੇਖਦੇ ਹਾਂ ਜੇਕਰ ਸੋਨੀ ਨੰਬਰ ਪ੍ਰਾਪਤ ਕਰੇਗਾ 50 ਰੁਪਏ ਹੋਣਗੇ ਸਾਡੇ ਵੀਰ ਦੇ ਵੱਲੋਂ ਇੱਧਰ ਨੌਜਵਾਨ ਦੀ ਪਾਈ ਹੋਈ ਰੇਡ ਜਾਣ ਸਾਰ ਆਪਾਂ ਵੇਖਦੇ ਸਮੇਂ ਬੂਟਾ ਵੱਧ ਕੀ ਕਰਦਾ ਹੋਇਆ ਕੁਛ ਪਰ ਡਬਲ ਟੱਚ ਦਾ ਅੰਕ ਜਿਹੜੇ ਸਮੇਂ ਧਾਵੀ ਦੇ ਲਈ ਹੈ ਇੱਧਰ ਨੌਜਵਾਨ ਆਪਾਂ ਇੱਧਰ ਵੀ ਸੋਨੀ ਦੀ ਪਾਈ ਹੋਈ ਕਬੱਡੀ ਹੈ ਚਾਰ ਜਾਫੀ ਪਹਿਲੀ ਮਾਮਾ ਦੇ ਪਹਿਲੀ ਪੁੱਤ ਨੇ ਆਪਾਂ ਵੇਖਦੇ ਮੁਕਾਬਲਾ ਗੱਭਰੂ ਦੇ ਨਾਲ ਹੋ ਗਿਆ ਆਂਕੜੇ ਸਮੇਂ ਹਰਿਆਓ ਖੁਰਦ ਦੀ ਟੀਮ ਦੇ ਲਈ ਤਾੜੀਆਂ ਮਾਰਦੇ ਹੋਏ ਦਰਸ਼ਕ ਵੀਰ ਵੀ ਆਪਣੇ ਨਗਰ ਦੀ ਟੀਮ ਜਿਹੜੀ ਖੇਡ ਰਹੀ ਹੈ ਹੌਸਲਾ ਦਿੰਦੇ ਹੋਏ ਅਗਲੀ ਕਬੱਡੀ ਦੀਪੀ ਦੀ ਪਾਈ ਹੋਈ ਰੇਡ ਹੈ ਚਾਰ ਜਾਫੀ ਪਹਿਲੀ ਮਾਮਾ ਦੇ ਪਹਿਲੀ ਪੁੱਤ ਇੱਧਰ ਨੌਜਵਾਨ ਅੰਗਰੇਜ਼ ਸਿੰਘ ਟੋਕਾ ਵੱਧ ਕੇ ਕਰਦਾ ਹੋਇਆ ਮੁਕਾਬਲਾ ਬਾਵਾ ਜਵਾਨਾ ਗੱਲ ਵੱਖਰੀ ਹੋ ਗਈ ਹੈ ਅੰਕ ਜਿਹੜਾ ਸਮੇਂ ਹਰਿਆਓ ਖੁਰਦ ਦੀ ਟੀਮ ਦੇ ਲਈ ਅੰਕ ਦਾ ਵਾਧਾ ਹੁੰਦਾ ਹੋਇਆ ਇੱਧਰ ਨੌਜਵਾਨ ਜੀਰੂ ਦੀ ਪਾਈ ਹੋਈ ਰੇਡ ਤੇ ਚਾਰ ਜਾਫੀ ਦੇ ਵਿੱਚ ਧੱਕਾਂਗੇ ਇੱਧਰ ਵੀ ਨੌਜਵਾਨ ਆਪਣੀ ਟੀਮ ਦੇ ਲਈ ਅੰਕ ਦਾ ਵਾਧਾ ਕਰਦਾ ਹੋਇਆ ਅਗਲੀ ਕਬੱਡੀ ਆਪਾਂ ਵੇਖਦੇ ਦੀ ਪਾਈ ਹੋਈ ਕਬੱਡੀ ਤੇ ਚਾਰ ਜਾਫੀ ਨੇ ਖੇਡ ਕਬੱਡੀ ਖੇਡਣਾ ਸ਼ੌਂਕ ਪੰਜਾਬੀ ਸ਼ੇਰਾਂ ਦਾ ਖੇਡ ਕਬੱਡੀ ਖੇਡਣਾ ਸ਼ੌਂਕ ਪੰਜਾਬੀ ਸ਼ੇਰਾਂ ਦਾ ਇੱਧਰ ਨੌਜਵਾਨ ਆਪਾਂ ਵੇਖਦੇ ਸਮੇਂ ਪੰਜਾਬ ਸਿੰਘ ਵੱਧ ਕੇ ਲਾਉਂਦਾ ਹੋਇਆ ਤਕੜਾ ਜੱਫਾ ਆਪਾਂ ਵੇਖਦੇ ਸੋਨੀ ਲਵੀ ਸੋਨੀ ਜੇ ਆਹ ਮੁੰਡਾ ਰੋਟੀ ਖਾਂਦਾ ਹੋਵੇ ਉੱਤੋਂ ਭਾਜੇ ਲੈਟ ਤੇ ਫਿਰ ਕੀ ਹੋਵੇ ਲਵੀ ਅਗਲੀ ਕਬੱਡੀ ਆਪਾਂ ਵੇਖਦੇ ਸਮੇਂ ਨੌਜਵਾਨ ਦੀਪੀ ਕਬੱਡੀ ਤੇ ਚਾਰ ਜਾਫੀ ਨੇ ਐਨ ਤਕੜੇ ਜੇ ਖਿਡਾਰੀ ਨੇ ਆਪਾਂ ਵੇਖਦੇ ਸਮੇਂ ਪੂਰੇ ਸਿਰੇ
टीम है जी हरियाओ खुर्द की टीम है कदे गुट फड़ता होया नौजवान है इधर आप वेखदे समय नौजवान नवाब सिंह है मेरे वीरियो करता होया चक्के जाम अज चक्के जाम किते जा रहे ने सामने नौजवान बखो बखरे दा मां के करता होया पुत्र खेल रहे तिने नवाब पंजाब ते अंग्रेज सिंह ढोका तिने भरा खेल रहे ने एक जीरो चार सरदार मलुक सिंह दे पुत्र ने इधर नौजवान आप वेखदे समय सोनी सोनी लगता है जफा वखरी जी गल हो गई है एथो निकलना बड़ी मुश्किल की गल है आंकड़े समय जाफी दे लई जुड़ता होया अगली कबड्डी आप वेखते समय शीरे की पाई हुई रेट से चार जापी लै भी अंग्रेज खा चुरका इधर नौजवान आप वेखते समय बूटा एक तलपड़िया बूटा एक आ बूटा आप वेखते समय शीरा अपनी टीम के लिए अंक का वाधा करता हुआ सलो भी अगली कबड्डी आप वेखते समय नौजवान की पाई हुई रेट पाई हुई कबड्डी से धक्कते हैं चार जापी ने खेड मैदान कौन बद के जफा लावेगा गल समय की होगी इधर नौजवान जीरो है चिट्टी निकर दे पैरावत विच बल्ले बल्ले हुई पई है सरदार मलुक सिंह का पुत्र है हरमन बड़ैच जेकर हजार रुपया होगा साढ़े वीर जी दस रहे ने है कड़ा हरमन बड़ैच भाई लै हुण लाऊगा फिर जो पहला त्राज तनहोरी ते राय तराने दा उसते भी राय तराने जेतू कर लो जी स्टेज सैकटरी जी जो पिछले मैच दे विचों राय तराने दी टीम जेतू कर लो अगले मुकाबले लई बलरा ते दयालगढ़ जेजिया से भी टीम जल्दी ग्राउंड दे विच आ जाणा इधर नौजवान सोनी दी पाई हुई कबड्डी है बावो जवान ला ला के सुटदा नौजवान आके जिहड़ा समय धावी धेरे जुड़दा होया बाबा दीप सिंह स्पोर्ट्स क्लब की टीम दे लई अंक होया अगली कबड्डी ते आपां वेखदे समय नौजवान दी पाई हुई कबड्डी है तिन जाफी ने कि तेरा भी जहान उत्ते ना हो जावे दुल्हे लखे ते संदीप वांगरा तेरिया भी सत्था विच हो जाण गल्लां मंगी गोगो बिट्टू ते संदीप वांगरा हौसले दे नाल पुत्ता खेड तू कबड्डी डरना तू सुरमा दलेर बन जा हुण कुखो जम्मे ताई फरमा आख दी है बे तू भी पुत्ता कौडी दा प्लेयर बन जा सौ रुपए दा मान सोनू विरक दे वल्लों नहीं ए ओही जादे जी नूं कहिंदे हजार देवांगे ओ ए ओ होर है ए अंग्रेज सिंह ढोका सरदार मलुक सिंह दा पुत्र है वाह जी वाह सारे प्रबंधक वीरां नूं बेनती है भी मूव स्प्रे जिहड़ी ग्राउंड दे विच लैके आ जाओ जी लाओ भी आपां वेखदे समय नौजवान भिंदू दी पाई हुई रेड ते इधर भी भिंदू अपनी टीम के लिए अंक का वाधा करता हुआ नौजवान दीपी की पाई हुई रेट से धक्कते हैं मैच समाप्त है कदे फैसले जीतां दे कदे हुंदे हारां दे खेडण जोरां नाल कबड्डी भी बप्पू सरदारां दे कई टीम जित गई जी एक बारी जोरदार ताड़ी मार दो सानू पता ही कई टीम जित गई भाई जी स्टेट सैकटरी एम नोट कर लो बाबा दीप सिंह स्पोर्ट्स क्लब की टीम जी जित चुकी है अगला मैच बलरा ते दयालगढ़ जेजिया हरियाऊ वालो बधाइया के बधाइया जेठा तैनू बेटा मसा ही डूबना जोया सुभाजी वाह साढ़े बहुत ही सत्कारयोग वीर प्रेमी वडवर जी इंजॉय करते हुए मनोरंजन सब बहुत बहुत धन्यवाद नाल ही चाह वाले वीर नूं बेनती कर रहे भी चाह जिहड़ी ग्राउंड दे विच भेजदी कर दो चनागरे दे जिहड़ा भुल्लण दा आपस दे विच तराज लग्या होया है भुलण के खिलाड़ी ने बेनती कर रहे भी वह भी अपना जेड़ा प्रूफ लैके आ जाओ जी ग्राउंड बलरा ते दयालगढ़ जेजी दो टीम जल्दी ग्राउंड सिर पानी पे स्टेज ते भाई पानी वाले इस तो बाद जैलदार गल होश ना करी तू जैलदार बे आसानी कनौर चलनी सब तो बहुत धन्यवाद साढ़े वीर जैलदार जी ਕਰਾਕਟਾ ਪਿੰਡ ਤੋਂ ਪੰਜਾਬੀ ਬੋਲਣ ਦੇ ਵੀ ਪਹੁੰਚੇ ਹੋਏ ਸੋ ਬਹੁਤ ਬਹੁਤ ਧੰਨਵਾਦ ਸੋ ਅੱਜ ਸਾਡਾ ਇਹ ਸਾਰਾ ਟੂਰਨਾਮੈਂਟ
kabaddi365.com te sare pichle live kita ja rahe hai main pradeep da happy da ohna naujawan da bahut rini ha kyunki punjab vich je 200 tournament hunda hai ta 190 kilometer naujawan attend karde hai live de vich utthe studio bhai e veera no popul gaya studio hai chaudhari digital studio ਚੌਧਰੀ ਸਟੂਡੀਓ ਸਾਡੇ ਤਸਵੀਰਾਂ ਖਿੱਚਦਾ ਹੈ ਇਹ ਧੰਨਵਾਦ ਹੈ ਰੱਬ ਅੱਗੇ ਸਭ ਤੋਂ ਵੱਡਾ ਧੰਨਵਾਦ ਆ ਰੱਬ ਅੱਗੇ ਦਰਸ਼ਕਾਂ ਦਾ ਹੈ ਜਿਹੜੇ ਨੀ ਕੜਕਦੀ ਧੁੱਪ ਦੇ ਵਿੱਚ ਬੜੇ ਸਬਰ ਦੇ ਨਾਲ ਬੜੇ ਸੰਤੋਖ ਦੇ ਨਾਲ ਧੀਰਜ ਦੇ ਨਾਲ ਭੁੱਖ ਤੇ ਕੱਟ ਜਿਹੜਾ ਹੈ ਮੈਂ ਦੇਖਦੇ ਹਾਂ ਤੁਹਾਡਾ ਸਭ ਦਾ ਲੇਖਨੀ ਧੰਨਵਾਦ ਹੈ ਸਬੱਤ ਬਹੁਤ ਧੰਨਵਾਦ ਨਾਲ ਹੀ ਥੋੜੇ ਸਮੇਂ ਦੇ ਵਿੱਚ ਪੰਜਾਬੀ ਬੋਲਣ ਦੇ ਲਈ ਸੇਵਕ ਸ਼ੇਰਗੜ ਜੀ ਵੀ ਆਉਣ ਵਾਲੇ ਨੇ ਗਰਾਊਂਡ ਦੇ ਵਿੱਚ इलाके की मान सेव शेरगढ़ वर्ल्ड कबड्डी कपां दे विच पंजाबी मां बोली की सेवा की सो बेनती कर रहे हैं आप जी बलरा की टीम है ग्राउंड के दयालगढ़ जेजिया की टीम जल्दी ग्राउंड के आवे दयालगढ़ जेजिया की टीम सो जल्दी ग्राउंड के आ जाए सो आप विशेष तौर पर धन्यवाद समुचे क्लब का सो सारे समुचे क्लब न इस कबड्डी कप की बहुत बहुत ढेर सारी मुबारकबाद लख लख मुबारक ने सो साडे समुचे क्लब नू दयालगढ़ जेजिया की टीम जल्दी ग्राउंड के आवे दयालगढ़ जेजिया की टीम नाल ही साडा वीर जगदीश घराटा आजो जी मैक ते दयालगढ़ जेजिया उही है ना जिहड़ा कित्थे जलदार जिहड़ा घराटा कोल उही है इह हुण कोल खेडण लगे अच्छा दयालगढ़ जेजिया की टीम जल्दी ग्राउंड के आवे ठीक है भाजी आ गए ने खिडारी देखो खिच के तैयारियां खादिया खुराक किंज वाडिया शिंगारियां लदूगा मैदान जोर चोटी अड्डी का कौडी तो हीरा बन जाता जिन्हों लग जाए इश्क कबड्डी का हाँ जी भरा जी सुनाली कबड्डी एक पिंड ओपन ने जिन्हें भी टीम आईया ने वह भी टीम जी अपनी एंट्री फी जमा करा दो जी कबड्डी एक पिंड ओपन दे आ जाओ जी भाई जी जैलदार जी जी बहुत बहुत धन्यवाद जी साडा बहुत बहुत ही प्यारा वीर जी गुरविंदर सलेमगढ़ विशेष तौर पर धन्यवाद साडे भरा दा आओ जी जिहड़ा आपां मैच जिहड़ा खेड ग्राउंड दे शुरू करवाउण जा रहे हैं बलरां वर्सिया दयालगढ़ जेजियां दोनों कहिंदे वी जिहड़ा संगरूर दीआं टीमां ने आपां वेख रहे हैं खेड ग्राउंड दे विच इक पासे दयालगढ़ जेजिया पिंड प्रेमी जी दयालगढ़ जेजिया पिंड दे विच आपां ने कमेंटरी का सफर जिहड़ा तुहाडे छोटे वीर ने शुरू किया अज कहिंदे भी आपां वेख रहे हां तुहाडे छोटे वीर नूं दर्शकां ने प्यार दित्ता तां जो अज आपां तुहाडे रूबरू होण दा जिहड़ा माण मिले साडे वीर गुरसेख सरां जी उहनां दी बदौलत कहिंदे भी अज रब्बी रूहां दे जिहड़े दर्शन करन नूं मिले ने बहुत बहुत धन्नवाद आखरे आपां जिया नूं आखरे हां प्रेमी जी जदों आपां तड़वे दे विच असीं शहीद आजम शहीद भगत सिंह का शहीद दिहाड़ा मना रहे उत्थे साढ़े वीर गुरसेवक जी कहिंदे पोस्टर छपाउण आए तो उत्थे मेरे नाल गल हुई तो मैनूं कहिंदे भी जल्दी तू साढ़े टूरनामेंट तो जरूर पुजी आपां इन्हां भरावां का विशेष तौर पर धन्यवाद कर रहे हैं लाओ खेड ग्राउंड के आपां वेख रहे कहिंदे मैं मैच जिहड़ा बिल्कुल शुरू करवा दो जी क्योंकि समा जिहड़ा देखो बहुत ज़्यादा हो चुकिया है नाल कबड्डी एक मिनट ओपन साडा हार्दिक सद्दा है जिहड़ियां भी टीमां साडे कोल एक मिनट ऊपर भार दियां पुजरियां ने वो प्लीज कृपा करके अपनी एंट्री फीस जिहड़ी जरूर जमा करवा देणगे खिडारी कबड्डी एक मिनट ओपन करवाओ जी मैच शुरू करवाओ मेरे जिहदा वजन नहीं आउंदा जल्दी आओ यार जे आउंदा तां ठीक है नहीं बारी खड़ जा मेरी बेनती है प्लीज आ सारे भरावां नूं
ਬੇਨਤੀ ਹੈ ਸਾਡਾ ਪਾਣੀ ਵਾਲਾ ਭਰਾ ਇੱਧਰ ਵੀ ਆ ਜਾ ਮੇਰੇ ਸਟੇ ਗਰਾਊਂਡ 'ਚ ਬੇਨਤੀ ਹੈ ਇੱਧਰ ਜਿਹਨੇ ਵੀ ਸਾਡੇ ਸਟੂਡੀਓ ਭਰਾ ਪੁੱਜੇ ਨੇ ਕਬੱਡੀ 365.com ਵਾਲੇ ਔਰ ਨਾਲ ਸਾਡਾ ਵੀਰ ਚੌਧਰੀ ਇਸ ਵੀਰ ਦਾ ਵਿਸ਼ੇਸ਼ ਤੌਰ 'ਤੇ ਧੰਨਵਾਦ ਹੈ ਸਾਰੇ ਭਰਾਵਾਂ ਦਾ ਖੇਡ ਗਰਾਊਂਡ ਦੇ ਵਿੱਚ ਮੈਚ ਵਿੰਦਰ ਜੀ ਹਜੇ ਤੱਕ ਮੈਚ ਸ਼ੁਰੂ ਨਹੀਂ ਹੋਇਆ ਵੇਟ ਨਹੀਂ ਆਉਂਦਾ ਤੁਸੀਂ ਬਾਹਰੇ ਬਿਠਾ ਦਿਓ ਹੋ ਗਿਆ ਤਾਂ ਆ ਜਾਓ ਫਿਰ ਜਲਦੀ ਪ੍ਰਿੰਸੀਪਲ ਐਂਟਰੀ ਕਾਊਂਟਰ ਸ਼ੇਰਗੜ੍ਹ ਤੇ ਬਲਿਆਲ ਤੋਂ ਬਾਅਦ ਮੈਚ ਹੈ ਮੇਰੇ ਕੋਲ ਪ੍ਰੇਮੀ ਜੀ ਪਟਾਲ ਕਲਾਂ ਤੇ ਹਰਿਆਓ ਕਲਾਂ ਤੱਕ ਮੈਚ ਨੇ ਸੱਤਵੇਂ ਮੈਚ ਤੱਕ ਉਸ ਤੋਂ ਬਾਅਦ ਲਿਖ ਸ਼ੇਰਗੜ੍ਹ ਤੇ ਪ੍ਰੇਮੀ ਜੀ ਲਿਸਟ ਇੱਕ ਮੈਚ ਹੋਰ ਪੁੱਤ ਜੀ ਲਾਓ ਕਹਿੰਦੇ ਵੀ ਖੇਡ ਗਰਾਊਂਡ ਦੇ ਵਿੱਚ ਆਪਾਂ ਵਿਖ ਰਹੇ ਹਾਂ ਮੁੰਡਾ ਕਹਿੰਦੇ ਵੀ ਲਾਓ ਮੁੰਡਾ ਕਹਿੰਦੇ ਖੇਡ ਗਰਾਊਂਡ ਦੇ ਵਿੱਚ ਕਹਿੰਦੇ ਵੀ ਨਜ਼ਰ ਪਾਲੀ ਅੰਕ ਲੈ ਕੇ ਵਾਪਸ ਆਉਂਦਾ ਇਹ ਆ ਮੁੰਡਾ ਕਹਿੰਦੇ ਵੀ ਪਾਲੀ ਅੰਕ ਦਾ ਵਾਅਦਾ ਕਰਦਾ ਹੋਇਆ ਚੱਲ ਵੀ ਨਜ਼ਰ ਨਾ ਪਾ ਕਬੱਡੀ ਲਾਓ ਕਹਿੰਦੇ ਵੀ ਖੇਡ ਗਰਾਊਂਡ ਦੇ ਵਿੱਚ ਪ੍ਰਮਾਤਮਾ ਨੇ ਯਾਦ ਕੀਤਾ ਕਹਿੰਦੇ ਵੀ ਨਜ਼ਰ ਨਹੀਂ ਪਰ ਇਧਰਲੇ ਪਾਸੇ ਆਪਾਂ ਵਿਖ ਰਿਹਾ ਕਹਿੰਦੇ ਵੀ ਤਿੰਨ ਜਾਫੀ ਖੇਡ ਗਰਾਊਂਡ ਦੇ ਵਿੱਚ ਪੂਰੀ ਬੇਅੰਤਬੰਦੀ ਬਣਾਉਂਦੇ ਨੇ ਨੌਜਵਾਨ ਕਹਿੰਦੇ ਵੀ ਖੱਬੇ ਸਜੇ ਘਿਰਦਾ ਹੈ ਪਰ ਆਪਾਂ ਦੇਖਾਂਗੇ ਇਧਰਲੇ ਪਾਸੇ ਮੁੰਡਾ ਅੰਕ ਜੋੜਦਾ ਹੋਇਆ ਜੀ ਜੇਤੂ ਕਿਹੜੀ ਸੀ ਕਬੱਡੀ ਓਪਨ ਇੱਕ ਪਿੰਡ ਜੇ ਟੀਮ ਆਪਣੀ ਐਂਟਰੀ ਕਰਾਉਣ ਕਬੱਡੀ ਓਪਨ ਇੱਕ ਪਿੰਡ ਚੱਲਦੇ ਹੋਏ ਮੈਚ ਦੇ ਵਿੱਚ ਜਿਹੜੇ ਪਹਿਲਾਂ ਪ੍ਰੇਮੀ ਜੀ ਜਿਹਨਾਂ ਦਾ ਇਤਰਾਜ ਲੱਗਿਆ ਸੀ ਉਹਦੇ ਵਿੱਚ ਭੁੱਲਣ ਜੇਤੂ ਉਹਨਾਂ ਦੇ ਪ੍ਰੂਫ ਜਿਹੜੇ ਸਾਡੇ ਕੋਲ ਆ ਗਏ ਠੀਕ ਹੈ ਜੀ ਉਹ ਸਹੀ ਨੇ ਖਿਡਾਰੀ ਉਹ ਪਿੰਡ ਦੇ ਹੀ ਨੇ ਲਾਓ ਇਧਰਲੇ ਪਾਸੇ ਮੁੰਡਾ ਫੜਦਾ ਗੁੱਟ ਤਾਲੀ ਮਾਰੋ ਬਈ ਇੱਕ ਵਾਰੀ ਜ਼ੋਰਦਾਰ ਜਾਫੀ ਦੇ ਵਾਸਤੇ ਅੰਕ ਬਿਲਕੁਲ ਜਾਫੀ ਦਾ ਖਿਡਾਰੀ ਵੀਰਾਂ ਨੂੰ ਮੇਰੀ ਬੇਨਤੀ ਹੈ ਸਾਡੇ ਆਪਾਂ ਲੰਗਰ ਚਲਾਵਾਂਗੇ ਉਸ ਤੋਂ ਬਾਅਦ ਲੰਗਰ ਜਿਹੜਾ ਬੰਦ ਹੋਣਾ ਸਾਰੀਆਂ ਟੀਮਾਂ ਨੋਟ ਕਰ ਲੈਣਗੀਆਂ ਪਟਾਲ ਕਲਾਂ ਵਰਸੀ ਹੈ ਹਰਿਆਓ ਕਲਾਂ ਹੇ ਟੀਮਾਂ ਨੂੰ ਮੇਰੀ ਬੇਨਤੀ ਹੈ ਆਪਾਂ ਪਲੀਜ਼ ਗਰਾਊਂਡ 'ਚ ਆ ਜਾਈਏ ਪਟਾਲ ਕਲਾਂ ਵਰਸੀ ਹਰਿਆਓ ਕਲਾਂ ਦੀਆਂ ਟੀਮਾਂ ਪਲੀਜ਼ ਗਰਾਊਂਡ 'ਚ ਆ ਜਾਣਗੀਆਂ ਬਾਬਾ ਕਰਮਾ ਸਿੰਘ ਜੀ ਜਿਹੜੀ ਪਹਿਲਾਂ ਹਰਿਆਓ ਕਲਾਂ ਦੀ ਟੀਮ ਹਰਿਆਓ ਖੁਰਦ ਦੀ ਟੀਮ ਬਾਬਾ ਦੀਪ ਸਿੰਘ ਸਪੋਰਟਸ ਕਲੱਬ ਦੇ ਨਾਂ ਤੇ ਐਂਟਰ ਹੋਈ ਸੀ ਜਿਹੜੀ ਉਹ ਖੇਡ ਕੇ ਗਈ ਉਹਦੇ ਵਾਸਤੇ ਇੱਕ ਕਿਲੋ ਸੋਰੀ ਇੱਕ ਪੀਪਾ ਘਿਓ ਦਾ ਵਾਹ ਜੀ ਵਾਹ ਸਾਡੇ ਕਰਮਾ ਜੀ ਤਾੜੀ ਮਾਰੇ ਇੱਕ ਵਾਰੀ ਬਾਬਾ ਜੀ ਦੇ ਨਾਂ ਤੇ ਘਿਓ ਦਾ ਪੀਪਾ ਕਿਹੜਾ ਦੇਸੀ ਦਾ ਜੀ ਦੇਸੀ ਦਾ ਦੇਸੀ ਘਿਓ ਦਾ ਹੀ ਲਵਾਂਗੇ ਆਪਾਂ ਦੂਸਰਾ ਥੋੜੂ ਲਵਾਂਗੇ ਨਹੀਂ ਹੋਵੇ ਕਿ ਮੇਰੇ ਫੈਨ ਦਾ ਵੀ ਹੋ ਜਾਂਦਾ ਹੈ ਕੁਝ ਹੋਰ ਵੀ ਹੋ ਜਾਂਦਾ ਆਪਾਂ ਦੇਸੀ ਦਾ ਲੈਣਾ ਪ੍ਰੇਮੀ ਜੀ ਵਾਹ ਲਾਓ ਇਹ ਆ ਮੁੰਡਾ ਕਹਿੰਦੇ ਵੀ ਖੇਡ ਗਰਾਊਂਡ ਦੇ ਵਿੱਚ ਆਪਾਂ ਵੇਖ ਰਹੇ ਹਾਂ ਕਹਿੰਦੇ ਵੀ ਮੁੰਡਾ ਕਹਿੰਦੇ ਵੀ ਦੀਪੀ ਆ ਮੁੰਡਾ ਕਹਿੰਦੇ ਬਬਲਾ ਕਹਿੰਦੇ ਵੀ ਧਾਲੀਵਾਲ ਭਾਰਤਪੁਰ ਦਾ ਪੁੱਤ ਕਹਿੰਦੇ ਮੇਰੇ ਵੀਰੀਓ ਇਹ ਆ ਮੁੰਡਾ ਕਹਿੰਦੇ ਬਬਲਾ ਧਾਲੀਵਾਲ ਪਰਿਵਾਰ ਦਾ ਮੁੰਡਾ ਕਹਿੰਦੇ ਵੀ ਅੰਕ ਦਾ ਵਾਅਦਾ ਕਰਦਾ ਹੋਇਆ ਦਿਆਲਗੜ੍ਹ ਜੇ ਦੀਆਂ ਪਿੰਡਾਂ ਨਾਲ ਜਾਂਦਾ ਕਰ ਚੁੱਕਿਆ ਚੱਲ ਵੀ ਸ਼ੈਂਟੀ ਨਾਲ ਜਾਂਦਾ ਪਾ ਕਬੱਡੀ ਲਾਓ ਕਹਿੰਦੇ ਜੀ ਖੇਡ ਗਰਾਊਂਡ ਦੇ ਵਿੱਚ ਪਰਮਾਤਮਾ ਨੂੰ ਯਾਦ ਕੀਤਾ ਇਧਰਲੇ ਪਾਸੇ ਕਹਿੰਦੇ ਵੀ ਸਾਡੇ ਕਬੱਡੀ 365.com ਵਾਲੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਨਾਲ ਅਰੋੜਾ ਸਾਡਾ ਵੀਰ ਕਹਿੰਦੇ ਵੀ ਸਾਊਂਡ ਵਾਲਾ ਉਸ ਨਾਲ ਜਿਹਨੂੰ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਕਿ ਦੋ ਮੰਜਿਆਂ ਨੂੰ ਜੋੜ ਸਪੀਕਰ ਵੱਜਣੇ ਨੀ ਜਿਹੜੇ ਬਾਜੇ ਵੱਜ ਗਏ ਮੁੜ ਕੇ ਵੱਜਣੇ ਨੀ ਮਾਨਿਕ ਹੱਦ ਮੁਕਾ ਗਏ ਨਵੀਆਂ ਕਲੀਆਂ ਦੀ ਅੱਜ ਮੁੜ ਮੁੜ ਜਾਸਤ ਆਵੇ ਪਿੰਡ ਦੀਆਂ ਗਲੀਆਂ ਦੀ ਅੱਜ ਜਾਸਤ ਆਵੇ ਪਿੰਡ ਦੀਆਂ ਗਲੀਆਂ ਦੀ ਬਈ ਜਿਨ੍ਹਾਂ ਨੇ ਲੰਗਰ ਨਹੀਂ ਛਕਿਆ ਉਹ ਲੰਗਰ ਛਕ ਲਓ ਕਿਉਂਕਿ 2:30 ਆਪਾਂ ਲੰਗਰ ਦੀ ਸਮਾਪਤੀ ਕਰਾਂਗੇ 2:30 ਪ੍ਰੇਮੀ ਜੀ ਆਪਾਂ 2:30 ਕਰਦੀ ਫਿਰ ਨੀ ਠੀਕ ਆ ਲਓ ਇਧਰਲੇ ਪਾਸੇ ਮੁੰਡਾ ਕਹਿੰਦੇ ਵੀ ਪਾਲੀ ਕਹਿੰਦੇ ਅੰਕ ਲੈ ਕੇ ਵਾਪਸ ਆਉਂਦਾ ਆ ਚੱਲ ਪਾ ਕਬੱਡੀ ਲਓ ਕਹਿੰਦੇ ਪ੍ਰਮਾਤਮਾ ਨੂੰ ਯਾਦ ਕਰਦਾ ਮੇਰੇ ਵੀਰੀਓ ਇਸ ਸਮੇਂ ਇਧਰਲੇ ਪਾਸੇ ਕਹਿੰਦੇ ਵੀ ਬਿਲਕੁਲ 3 ਜਾਫੀ ਨੇ ਖੇਡ ਗਰਾਊਂਡ ਦੇ ਵਿੱਚ ਪਟਾਲ ਕਲਾਂ ਵਰਸੀ ਹਰਿਆਓ ਕਲਾਂ ਦੀਆਂ ਮੇਰੀਆਂ ਟੀਮਾਂ ਨੂੰ ਬੇਨਤੀ ਹੈ ਪਲੀਜ਼ ਆਪਾਂ ਮੈਚ ਸਮਾਪਤ ਹੁੰਦੇ ਤੱਕ ਜਲਦੀ ਗਰਾਊਂਡ 'ਚ ਆ ਜਾਈਏ ਹਰਿਆਓ ਕਲਾਂ ਵਰਸੀ ਪਟਾਲ ਕਲਾਂ ਇਹ ਟੀਮਾਂ ਮੈਚ ਸਮਾਪਤ ਹੁੰਦੇ ਤੱਕ ਪਲੀਜ਼ ਗਰਾਊਂਡ ਦੇ ਵਿੱਚ ਆ ਜਾਣਗੀਆਂ ਮੇਰੀ ਬੇਨਤੀ ਹੈ ਪਲੀਜ਼ ਜਲਦੀ ਆ ਜਾਣਗੇ ਖਿਡਾਰੀ
ਪਟਾਲ ਕਲਾ ਵਰਸੀ ਹਰਿਆਉ ਕਲਾ ਖੇਡ ਗਰਾਉਂਡ ਦੇ ਵਿੱਚ ਮੇਰੇ ਵੀਰਿਓ ਇਸ ਸਮੇਂ ਕਹਿੰਦੇ ਵੀ ਨਵਜਾਨਾ ਆਪਾਂ ਵਿਖਰਿਆ ਕਹਿੰਦੇ ਵੀ ਫਿਰ ਕਹਿੰਦੇ ਮੁੰਡਾ ਕਬੱਡੀ ਪਾਉਣ ਦੇ ਲਈ ਨਾਜ਼ਨ ਦੀਪੀ ਕਹਿੰਦੇ ਆਪਾਂ ਵੇਖਨੇ ਆ ਅੱਗੇ ਵੱਲ ਵਾਧਾ ਹੋਇਆ ਉਧਰਲੇ ਪਾਸੇ ਮੁੰਡਾ ਕਹਿੰਦੇ ਵੀ ਗੋਰਾ ਚਿੱਟਾ ਰੰਗ ਹੈ ਕਿ ਕਾਲੇ ਗੋਰੇ ਦੀ ਅਸੀਂ ਨਾ ਪਰਖ ਕਰਦੇ ਕਾਲਾ ਕਿਸ਼ਨ ਮਰਾੜਦਾ ਜੀ ਤਵੇ ਕੜਾਹੇ ਦਾ ਹੁੰਦਾ ਰੰਗ ਕਾਲਾ ਭੋਜਨ ਪੱਕਦਾ ਛੱਤੀ ਪ੍ਰਕਾਰ ਦਾ ਜੀ ਕਾਲੀਆਂ ਜਲਫਾਂ ਸਰਮੇ ਦਾ ਰੰਗ ਕਾਲਾ ਆ ਸੋਹਣੇ ਹੁਸ਼ਨ ਹੋਰ ਸ਼ਿੰਗਾਰ ਦਾ ਜੀ ਆ ਦੇਖ ਲਓ ਸਾਡੇ ਵੀਰ ਗੁਰਸੇਵਕ ਦੀ ਅੱਖ ਕਾਲੀ ਖਰਾਉਂਦੀ ਸ਼ਹਿਰ ਆ ਸਾਰੇ ਸੰਸਾਰ ਦਾ ਜੀ ਲਓ ਇਧਰਲੇ ਪਾਸੇ ਮੁੰਡਿਆ ਪੁਆਇੰਟ ਜਿਹੜਾ ਸ਼ੈਂਟੀ ਦਾ ਅੰਕ ਜਿਹੜਾ ਰੇਡਰ ਦੇ ਵਾਸਤੇ ਜੁੜ ਗਿਆ ਚੱਲ ਵੀ ਨਾ ਕਬੱਡੀ ਪਟਾਲ ਕਲਾਂ ਵਰਸੀ ਹਰਿਆਓ ਕਲਾਂ ਦੀਆਂ ਟੀਮਾਂ ਨੂੰ ਮੈਂ ਬੇਨਤੀ ਕਰ ਰਿਹਾ ਕਿਉਂਕਿ ਪਲੀਜ਼ ਆਪਾਂ ਗਰਾਊਂਡ ਤੇ ਆ ਜਾਈਏ ਇਹ ਜੋ ਨੌਜਵਾਨ ਗਰਾਊਂਡ ਦੇ ਵਿੱਚ ਕਮੈਂਟਰੀ ਕਰਦਾ ਹੈ ਇਹ ਪੜ੍ਹਦਾ ਵੀ ਹੈ ਆਪਦੇ ਪਿਤਾ ਦੇ ਨਾਲ ਕਵਿਤਾ ਵਿੱਚ ਹੱਥ ਵਟਾਉਂਦਾ ਕਿਉਂਕਿ ਗਰੀਬੀ ਹੈ ਗਰੀਬੀ ਦੇ ਨਾਲ ਸੰਘਰਸ਼ ਕਰ ਰਿਹਾ ਮੰਗ ਕੇ ਨਹੀਂ ਖਾਂਦਾ ਜਾਂ ਠੱਗੀਆਂ ਠੋਰੀਆਂ ਨਹੀਂ ਮਾਰਦਾ ਦਸਾਂ ਦੀ ਕਿਰਤ ਕਰਦਾ ਮੇਰੀ ਮੁਰਾਦ ਹੈ ਉਸ ਪਰਮਾਤਮਾ ਕੇ ਇੱਕ ਦਿਨ ਅੱਛਾ ਬੁਲਾਰਾ ਬਣੇਗਾ ਪੰਜਾਬ ਦਾ ਬੇਨਤੀ ਹੈ ਮੇਰੀ ਇਸ ਨੌਜਵਾਨ ਨੂੰ ਵੀ ਕਿ ਕਦੇ ਵੀ ਅਸ਼ਲੀਲਤਾ ਦਾ ਜਾਂ ਸੱਭਿਅ ਅਸੱਭਿਅਕ ਤਰੀਕੇ ਦਾ ਸਹਾਰਾ ਨਹੀਂ ਲੈਣਾ ਮਾਹਰ ਕਬੱਡੀ ਦੀ ਬਾਤ ਪਾਓ ਜਗ ਤੁਹਾਡੇ ਨਾਲ ਰਹੇਗਾ ਬਹੁਤ ਬਹੁਤ ਧੰਨਵਾਦ ਜੀ ਪ੍ਰੇਮੀ ਜਿੱਥੇ ਕੰਮ ਵੀ ਹਰ ਵੇਲੇ ਮੈਨੂੰ ਚੰਗੇ ਕੰਮਾਂ ਲਈ ਪ੍ਰੇਰਿਤ ਕਰਦੇ ਨੇ ਹਰ ਵੇਲੇ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਲਓ ਇਧਰਲੇ ਪਾਸੇ ਮੁੰਡਾ ਕਹਿੰਦੇ ਵੀ ਦੀਪੀ ਅੰਕ ਲੈ ਕੇ ਬਹੁਤ ਸੌਂਦਾ ਹੈ ਮੇਰੀ ਵੀਡੀਓ ਅੰਕ ਜਿਹੜਾ ਰੇਡਰ ਦਾ ਚੱਲ ਵੀ ਬੜਿਆ ਪਾ ਕਬੱਡੀ ਦਿਆਲਗੜ੍ਹ ਪਿੰਡ ਹੈ ਕਹਿੰਦੇ ਵੀ ਜੇਜਿਆਂ ਦੇ ਕਰਕੇ ਮਸ਼ਹੂਰ ਹੈ ਜ਼ਿਲ੍ਹਾ ਸੰਗਰੂਰ ਦਾ ਪਿੰਡ ਹੈ ਪਰ ਪਰਲੇ ਪਾਸੇ ਵੀ ਟੀਮ ਜਿਹੜੀ ਆਪਾਂ ਵੇਖ ਰਹੇ ਪਟਾਲ ਕਲਾਂ ਦੀ ਇਹ ਵੀ ਜਿਹੜਾ ਸੰਗਰੂਰ ਦਾ ਪਿੰਡ ਹੈ ਮੇਰੇ ਵੀਰਿਓ ਖੇਡ ਗਰਾਊਂਡ ਦੇ ਵਿੱਚ ਆਪਾਂ ਦੇਖਦੇ ਹਾਂ ਆਹ ਮੁੰਡੇ ਨੇ ਕਹਿੰਦੇ ਵੀ ਪਾਇਆ ਨਿਆਣਾ ਖੇਡ ਗਰਾਊਂਡ ਦੇ ਵਿੱਚ ਮੇਰੇ ਵੀਰਿਓ ਚੱਲਦਾ ਹੋਇਆ ਮੁਕਾਬਲਾ ਖੇਡ ਕਬੱਡੀ ਦਾ ਜੱਫਾ ਲੱਗੂ ਜਾਂ ਨਹੀਂ ਗੱਲ ਕਹਿੰਦੇ 30 ਸਕਿੰਟਾਂ ਦੀ ਅੰਕ ਜਿਹੜਾ ਜਾਫੀ ਦਾ ਪਟਾਲ ਕਲਾਂ ਦੀ ਟੀਮ ਦੇ ਵਾਸਤੇ ਜੁੜਦਾ ਹੋਇਆ ਚੱਲ ਵੀ ਪਾਲੀ ਸਿਆ ਪਾ ਕਬੱਡੀ ਇੱਕ ਕਹਿੰਦੇ ਵੀ ਸਰਦਾਰ ਨਿਰੰਗ ਸਿੰਘ ਦਾ ਪੁੱਤਰ ਸੁਖਪਾਲ ਸਿੰਘ ਪਾਲੀ ਕਹਿੰਦੇ ਫਤਿਹਗੜ੍ਹ ਛੰਨਾ ਬੜਾ ਕਹਿੰਦੇ ਵੀ 10 ਸਾਲ ਦਾ ਪਰਮਿਟ ਵੀਜ਼ਾ ਨੌਜਵਾਨ ਦਾ ਆਸਟ੍ਰੇਲੀਆ ਦੇ ਵਿੱਚ ਲੱਗਿਆ ਕਹਿੰਦੇ ਵੀ ਆਸਟ੍ਰੇਲੀਆ ਚ ਰਹਿੰਦਾ ਹੈ ਪਰ ਕਹਿੰਦੇ ਵੀ ਕੁਝ ਸਮੇਂ ਦੇ ਮੈਚ ਖੇਡਣ ਦੇ ਲਈ ਨੌਜਵਾਨ ਆਏ ਹੋਇਆ ਇਧਰਲੇ ਪਾਸੇ ਮਾਰੋ ਤੜੀ ਆਫੀ ਦੇ ਵਾਸਤੇ ਕਹਿੰਦੇ ਵੀ ਨੌਜਵਾਨ ਦੇ ਲਈ ਮੁੰਡੇ ਨੇ ਮੋਟਰ ਕਹਿੰਦੇ ਵੀ ਟਾਈਮ ਪਾਸ ਕਰਵਾਉਂਦਾ ਨੌਜਵਾਨ ਅੰਕ ਬਿਲਕੁਲ ਇਸਮੇ ਜਾਫੀ ਦੇ ਵਾਸਤੇ ਚੱਲ ਵੀ ਸੈਂਟੀ ਸਿਆ ਪਾ ਕਬੱਡੀ ਖੇਡ ਗਰਾਊਂਡ ਦੇ ਵਿੱਚ ਮੁੰਡਾ ਕਹਿੰਦੇ ਫਿਰ ਸੈਂਟੀ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਕਹਿੰਦੇ ਪਰਮਾਤਮਾ ਨੂੰ ਯਾਦ ਕਰਕੇ ਵੱਲ ਵਾਧਾ ਹੋਇਆ ਬੇਨਤੀ ਹੈ ਪਟਾਲ ਕਲਾਂ ਵਰਸੀ ਹਰਿਆਓ ਕਲਾਂ ਇਧਰਲੇ ਪਾਸੇ ਸਰੀ ਬੱਲਰਾ ਪਿੰਡ ਹੈ ਮੈਂ ਭੁੱਲ ਗਿਆ ਸੀ ਪਰ ਇਧਰਲੇ ਪਾਸੇ ਮੁੰਡਾ ਕਰਦਾ ਟਰਾਈ ਭਾਵੇ ਸੱਜਣਾ ਅੰਕ ਜਿਹੜਾ ਦਿਆਲਗੜ੍ਹ ਦੀ ਟੀਮ ਦੇ ਲਈ ਧੀਰਾ ਮੇਰੀ ਬੇਨਤੀ ਆ ਕਕਰਾਲੇ ਵਾਲਾ ਉਹ ਸਾਡੇ ਪੰਜਾਬ ਦੇ ਨਾਲ ਸੰਪਰਕ ਕਰ ਲਵੇ ਧੀਰਾ ਕਕਰਾਲੇ ਵਾਲਾ ਲਓ ਕਹਿੰਦੇ ਬੱਲਰਾ ਪਿੰਡਾ ਮੁੰਡੇ ਦਾ ਬੱਲਰੇ ਵਾਲਾ ਟੀਮ ਦਾ ਖਿਡਾਰੀ ਕਹਿੰਦੇ ਮੇਰੀ ਵੀਡੀਓ ਕਬੱਡੀ ਪਾਉਣ ਦੇ ਲਈ ਨਾਜ਼ਨ ਅੱਗੇ ਵੱਲ ਵਧਦਾ ਹੈ ਅੰਕ ਜਿਹੜਾ ਦੀਪੀ ਦੇ ਵਾਸਤੇ ਅੰਕ ਬੱਲਰਾਂ ਦੀ ਟੀਮ ਦੇ ਵਾਸਤੇ ਜੁੜਦਾ ਹੋਇਆ ਚੱਲ ਵੀ ਸੱਜਣਾ ਪਾ ਕਬੱਡੀ ਲਾਓ ਖੇਡ ਗਰਾਊਂਡ ਦੇ ਵਿੱਚ ਮੇਰੇ ਵੀਰਿਓ ਇਸ ਸਮੇਂ ਕਹਿੰਦੇ ਵੀ ਫਿਰ ਨੌਜਵਾਨ ਨੇ ਪਰਮਾਤਮਾ ਨੂੰ ਯਾਦ ਕਰ ਅੱਗੇ ਵੱਲ ਵਧਦਾ ਹੋਇਆ ਮੇਰੇ ਵੀਰਿਓ ਆਪਾਂ ਵੇਖਾਂਗੇ ਵੀ ਗੱਲ ਕੀ ਬਣੂ ਖੇਡ ਗਰਾਊਂਡ ਚ ਪੈਂਦੀ ਰੇਡ ਹੈ ਕਿ ਉਮਰ 17-18 ਸਾਲ ਜਵਾਨੀ ਆ ਗਈ ਹੋਏ ਕਰਦੀ ਮਰੋ ਮਾਰ ਜਵਾਨੀ ਆ ਗਈ ਹੋਏ ਭੱਜ ਕੇ ਹੋਏ ਕੋਠੇ ਚੜਦੀ ਉਤਰੇ ਪੱਬਾ ਭਾਰ ਜਵਾਨੀ ਆ ਗਈ ਹੋਏ ਆ ਕਰਦੀ ਮਰੋ ਮਾਰ ਜਵਾਨੀ ਆ ਗਈ ਹੋਏ ਲਓ ਕਹਿੰਦੇ ਵੀ ਚੜੀ ਹੋਈ ਜਵਾਨੀ ਚੜਦੀ ਬਰੇਸ ਦੇ ਖਿਡਾਰੀ ਕਹਿੰਦੇ ਮੇਰੀ ਵੀਰੇ ਉਧਰਲੇ ਪਾਸੇ ਨੌਜਵਾਨਾਂ ਖਤਰੇ ਦਾ ਘੁੱਗੂ ਬੋਲਦਾ ਹੈ ਅੰਕ ਜਿਹੜਾ ਇਸੇ ਕਰਕੇ ਬੱਲਰਾਂ ਦੀ ਟੀਮ ਦੇ ਵਾਸਤੇ ਹੈ ਬੱਲਰਾਂ ਦੀ ਟੀਮ ਦੇ ਵਾਸਤੇ ਅੰਕ ਦਾ ਵਾਧਾ ਹੁੰਦਾ ਹੋਇਆ ਚੱਲ ਸਿਆਪਾ ਕਬੱਡੀ ਪਲੀਜ਼ ਮੇਰੀ ਬੇਨਤੀ ਆ ਪਟਾਲ ਕਲਾਂ ਵਰਸੀ ਹਰਿਆਓ ਕਲਾਂ ਦੇ ਖਿਡਾਰੀ ਗਰਾਊਂਡ ਦੇ ਨਾਲ ਜੁੜ ਜਾਣਗੇ ਹਰਿਆਓ ਕਲਾਂ ਦੀ ਟੀਮ ਆ ਜੇ ਪਟਾਲ ਕਲਾਂ ਦੇ ਖਿਡਾਰੀ ਜਿਹੜੇ ਆ ਗਏ ਲਓ
ਇਧਰ ਦੇ ਪਾਸੇ ਮੁੰਡਾ ਕਮੇਡੀ ਨਾਜ਼ਮ ਦੀਪੀ ਨਾਜ਼ਮਾ ਪਿਆਰ ਨਾਲ ਆਪਾਂ ਖੁੱਲਾ ਹੱਥ ਨਹੀਂ ਵਰਤਣਾ ਕਿਉਂਕਿ ਜਿਹੜੀ ਸਾਡੀ ਕਬੱਡੀ ਉਹ ਪ੍ਰੇਮ ਦੀ ਖੇਡ ਹੈ ਕਹਿੰਦੇ ਵੀ ਖੇਡ ਗਰਾਊਂਡ ਚ ਮੁੰਡਾ ਫਿਰ ਪਾਉਂਦਾ ਕਬੱਡੀ ਚੱਲ ਵੀ ਗੱਭਰੂਆ ਉਧਰਲੇ ਪਾਸੇ ਕਹਿੰਦੇ ਵੀ ਤਿੰਨ ਜਾਫੀ ਨੇ ਖੇਡ ਗਰਾਊਂਡ ਦੇ ਵਿੱਚ ਕਿ ਕਾਕੜੇ ਦਾ ਰਾਜ ਕਹਿੰਦਾ ਸੱਚ ਬਲੀਏ ਆ ਮਰਨਾ ਮਰਨ ਦੇ ਹੱਥ ਬਲੀਏ ਉੱਡੀ ਫਿਰਦੀ ਮੜੀਰ ਫੋਕੀ ਬੱਲੇ ਬੱਲੇ ਨੂੰ ਰੱਖ ਹੌਂਸਲਾ ਨੀ ਮਿਲੇ ਰੱਖ ਹੌਂਸਲਾ ਆ ਵੇਖ ਲੂਗਾ ਯਾਰ ਤੇਰਾ ਕੱਲੇ ਕੱਲੇ ਨੂੰ ਲਾ ਉਹ ਕਹਿੰਦੇ ਵੀ ਇਹ ਆ ਕਹਿੰਦੇ ਸਾਡੀ ਖੇਡ ਕਬੱਡੀ ਮੇਰੇ ਵੀਰੀਓ ਅੰਕ ਜਿਹੜਾ ਮੇਰੇ ਵੀਰੇ ਜਾਫੀ ਦੇ ਵਾਸਤੇ ਹੈ ਚੱਲਦਾ ਹੋਇਆ ਮੈਚ ਜਿਹੜਾ ਸਮਾਪਤ ਹੋ ਚੁੱਕਿਆ ਹੈ ਨੋਟ ਕਰੋ ਪ੍ਰੇਮੀ ਜੀ ਬਲਰਾਂ ਦੀ ਟੀਮ ਜਿਹੜੀ ਚੱਲਦੇ ਮੈਚ ਦੀ ਵਿਨਰ ਟੀਮ ਹੈ ਬਲਰਾਂ ਕਬੱਡੀ ਓਪਨ ਇੱਕ ਪਿੰਡ ਦੀਆਂ 16 ਟੀਮਾਂ ਐਂਟਰ ਕਰਾਂਗੇ ਕਬੱਡੀ ਓਪਨ ਇੱਕ ਪਿੰਡ 8 ਟੀਮਾਂ ਨੇ ਐਂਟਰੀ ਕਰਾ ਲਈ ਹੈ 8 ਹੋਰ ਕਰਾਂਗੇ ਕਬੱਡੀ ਓਪਨ ਇੱਕ ਪਿੰਡ ਦੀਆਂ ਟੀਮਾਂ ਨੋਟ ਕਰੋ ਕਿ 16 ਟੀਮਾਂ ਐਂਟਰ ਕਰਾਂਗੇ 8 ਟੀਮਾਂ ਨੇ ਐਂਟਰੀ ਕਰਾ ਲਈ ਹੈ 8 ਹੋਰ ਕਰਾਂਗੇ ਕਬੱਡੀ ਇੱਕ ਪਿੰਡ ਓਪਨ ਭਾਰਤ ਦੇ ਸਾਈਟਾਂ ਨੂੰ ਮੇਰੀ ਬੇਨਤੀ ਹੈ ਪਲੀਜ਼ ਆਪਾਂ ਆਪਣੀ ਐਂਟਰੀ ਫੀ ਜਿਹੜੀ ਜ਼ਰੂਰ ਜਮ੍ਹਾਂ ਕਰਵਾ ਦਈਏ ਜਿਹੜੇ ਵੀ ਸੈੱਟ ਸਾਡੇ ਕੋਲ ਕਬੱਡੀ ਇੱਕ ਪਿੰਡ ਓਪਨ ਭਾਰਤ ਦੇ ਪੁੱਜ ਰਹੇ ਨੇ ਢਾਲ ਕਲਾਂ ਵਰਸੀ ਹਰਿਆਓ ਕਲਾਂ ਦੋਵੇਂ ਵੱਡੇ ਪਿੰਡ ਦੇ ਕਹਿੰਦੇ ਵੀ ਖੇਡ ਕਬੱਡੀ ਦੇ ਪਾਣੀ ਪੀਣ ਵਾਲਾ ਜ਼ਰੂਰ ਪੁੱਜਦਾ ਕਰੋ ਜੀ ਗਰਾਊਂਡ ਦੇ ਵਿੱਚ ਪੀਣ ਵਾਲਾ ਪਾਣੀ ਸਾਡਾ ਰੈਫਰੀ ਵੀਰਾਂ ਵਾਸਤੇ ਜ਼ਰੂਰ ਪੁੱਜਦਾ ਕਰੋ ਨਾਲ ਸਾਡਾ ਵੀਰ ਨੰਬਰਾਂ ਵਾਲਾ ਵੀਰ ਕੋਈ ਵੀ ਬਦਲ ਸਕਦਾ ਉਹ ਪਲੀਜ਼ ਕਿਰਪਾ ਕਰਕੇ ਆ ਜਾਏ ਕਿਉਂਕਿ ਸਾਡੇ ਵੀਰ ਦਿਲਪ੍ਰੀਤ ਨੇ ਵੀ ਲੰਗਰ ਛਕਣਾ ਹੈ ਸਾਡੇ ਪ੍ਰਬੰਧਕਾਂ ਵੱਲੋਂ ਫੇਰ ਕਿਹਾ ਜਾਂਦਾ ਕਿ ਜਿਹਨਾਂ ਕੋਲ ਪਾਸ ਨਹੀਂ ਹੈ ਉਹ ਵੀਰ ਸਟੇਜ ਤੇ ਨਾ ਹੋਣ ਕਿਉਂਕਿ ਬਾਂਸਰ ਜਿਹੜੇ ਹੁਣ ਪਾਸ ਚੈੱਕ ਕਰਨਗੇ ਫਿਰ ਆਪਾਂ ਆਪਦੀ ਜਿਹੜੀ ਇਨਸਰਟ ਮਹਿਸੂਸ ਕਰਦੇ ਹਾਂ ਜਿਹਦੇ ਕੋਲ ਪਾਸ ਨਹੀਂ ਹੈ ਉਹ ਕਿਰਪਾ ਕਰਕੇ ਕਲੱਬ ਨੂੰ ਬੇਨਤੀ ਕਿ ਸਟੇਜ ਖਾਲੀ ਕਰ ਦੇਣ ਬਹੁਤ ਬਹੁਤ ਧੰਨਵਾਦ ਜੀ ਇੱਧਰ ਇੱਕ ਛੋਟਾ ਜਿਹਾ ਬੱਚਾ ਵਜਿਆ ਕਲਾਬਾਜ਼ੀਆਂ ਪਾਉਣੀਆਂ ਨੇ ਗਰਾਊਂਡ ਦੇ ਆਲੇ ਦੁਆਲੇ ਪਾ ਦੇ ਵੀ ਨੌਜਵਾਨਾਂ ਦਰਸ਼ਕ ਵੀਰਾਂ ਨੂੰ ਬੇਨਤੀ ਹੈ ਉਹਦਾ ਵੀ ਆਪਾਂ ਵੱਧ ਤੋਂ ਵੱਧ ਮਾਣ ਕਰਾਂਗੇ ਢਾਲ ਕਲਾਂ ਵਰਸੀ ਹਰਿਆਓ ਕਲਾਂ ਹਰਿਆਓ ਕਲਾਂ ਦੀ ਟੀਮ ਆ ਜਿਹੜੀ ਪਿੰਡ ਵਾਲੇ ਪਾਸੇ ਹਰਿਆਓ ਖੁਰਦ ਵਾਲੇ ਪਾਸੇ ਪਰ ਇਧਰਲੇ ਪਾਸੇ ਸਟੇਜ ਵਾਲੇ ਪਾਸੇ ਜਿਹੜੀ ਟੀਮ ਹੈ ਉਹ ਢਾਲ ਕਲਾਂ ਦੀ ਹੈ ਆਪਾਂ ਨੋਟ ਕਰ ਲਈਏ